ਅੱਜ ਅਮਲੋਹ ਸ਼ਹਿਰ ਦੇ ਵਿੱਚ ਵਾਰਡ ਨੰਬਰ 5 ਦੇ ਵਿੱਚ ਇੱਥੇ ਸੀਵਰੇਜ ਦੀ ਬਲੋਕੇਜ ਆ, ਬਹੁਤ ਵੱਡੀ ਵਹਿਤ ਆ। ਸਾਰੇ ਸ਼ਹਿਰ ਦੇ ਵਿੱਚ ਸਿਸਟਮ ਜਾਮ ਹੋਇਆ ਪਿਆ, ਸੀਵਰੇਜ ਦੀ ਸਫਾਈ ਨਹੀਂ ਹੋ ਰਹੀ, ਕਿਉਂਕਿ ਇਹ ਸੀਵਰੇਜ ਮੈਨੂੰ ਯਾਦ ਆ ਕਿ ਜੋ ਆਪਣੀ ਸਰਕਾਰ ਸੀ ਉਸ ਟਾਈਮ ਸੀਵਰੇਜ ਪਿਆ, ਸਾਰੇ ਸ਼ਹਿਰ ਅਮਲੋਹ ਦਾ ਜੋ ਨਵੀਨੀਕਰਨ ਹੋਇਆ ਉਸ ਟਾਈਮ ਹੋਇਆ। ਅਤੇ ਅੱਜ ਦੀ ਅਫਸੋਸ ਇਸ ਗੱਲ ਦਾ ਕਿ ਅੱਜ ਦੇ ਸਮੇਂ 'ਚ ਇਸ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰਦੇ ਸੀ, ਬੜੀ ਬੜੀ ਗੱਲਾਂ ਮਾਰਦੇ ਸੀ, ਸਾਡੇ ਕੀਤੇ ਕੰਮਾਂ 'ਤੇ ਸਫਾਈ ਕਰਨ ਜੋਗੇ ਨਹੀਂ ਹੈ, ਸਫਾਈ ਵੀ ਨਹੀਂ ਹੋ ਰਹੀ। ਆਹ ਦੇਖੋ ਜਿਲਬ ਜੰਮੀ ਪਈ ਆ, ਤਕਰੀਬਨ 3 ਮਹੀਨੇ ਹੋ ਗਏ, ਇੱਥੇ ਮੀਂਹ ਪਵੇ ਨਾ ਪਵੇ ਉੱਥੇ ਪਾਣੀ ਖੜ੍ਹਦਾ ਰਹਿੰਦਾ। ਸੋ ਮੇਰੀ ਹੁਣੇ ਯੂਥ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਗਲੀ ਨੂੰ ਇੱਥੇ ਜਲਦੀ ਸੀਵਰੇਜ ਘਲਾ ਕੇ ਇੱਥੇ ਲੋਕਾਂ ਦੀ ਤੰਗੀ ਆ ਦੂਰ ਕਰਾਂਗੇ। ਪਰ ਜੇ ਸਫਾਈ ਕਰ ਲਏ, ਇਸ 5 ਨੰਬਰ ਵਾਰਡ ਨਹੀਂ, ਸਾਰੇ ਵਾਰਡਾਂ ਦੇ ਵਿੱਚ ਨਾ ਕੋਈ ਕੂੜਾ ਚੱਕਣ ਦਾ ਪ੍ਰਬੰਧ ਆ, ਨਾ ਕੋਈ ਸਫਾਈ ਦਾ ਪ੍ਰਬੰਧ ਆ, ਮਾੜਾ ਜਿਹਾ ਮੀਂਹ ਪੈਂਦਾ ਅਤੇ ਸਾਰੇ ਸ਼ਹਿਰ 'ਚ ਪਾਣੀ ਖੜ੍ਹਾ ਹੋ ਜਾਂਦਾ। ਸਿਰ ਮੈਂ ਨਲਾਇਕੀ ਨਗਰ ਕੌਂਸਲ ਦੀ ਸਮਝਦਾ, ਇੱਥੇ ਦੇ MLA ਦੀ ਸਮਝਦਾ ਕਿ ਜਿੱਥੇ ਕਿ ਇਹਦੇ ਸਫਾਈ ਵੀ ਨਹੀਂ ਕੀਤੀ ਜਾ ਸਕਦੀ। ਆਹ ਦੇਖੋ ਤੁਹਾਡੇ ਸਾਹਮਣੇ ਆ ਜਿਵੇਂ ਬੰਦੇ ਜਾ ਰਹੇ ਨੇ, ਮੈਂ ਸਮਝਦਾ ਕਈ ਪਰਿਵਾਰ ਤਾਂ ਇਹੋ ਜਿਹੇ ਲੋਕਾਂ ਨੇ ਕੋਠਿਆਂ ਤੋਂ ਚੜ੍ਹ ਕੇ ਘਰਾਂ ਦੇ ਇੱਟਾਂ ਦੇਖੋ, ਇੱਟਾਂ ਦਾ ਟੱਪ ਟੱਪ ਕੇ ਲੋਕ ਇੱਧਰ ਨੂੰ ਲੰਘਦੇ ਨੇ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਆ ਅਤੇ ਉਹਨਾਂ ਨੂੰ ਬੇਨਤੀ ਵੀ ਜਲਦੀ ਕੰਮ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਸਹੂਲਤ, ਜੋ ਬਿਮਾਰੀਆਂ ਨੇ ਹੁਣ ਕੱਲ੍ਹ ਨੂੰ ਡੇਂਗੂ ਆ, ਹੋਰ ਬਿਮਾਰੀਆਂ ਨੇ, ਇੱਥੇ ਬੜੇ 3 ਮਹੀਨੇ ਦਾ ਪਾਣੀ ਖੜ੍ਹਾ ਦਿੰਦੇ ਦੱਸਣ ਮੁਤਾਬਕ, 3 ਸਾਲ ਤੋਂ ਲਗਾਤਾਰ ਜੋ ਬਰਸਾਤਾਂ ਆ ਗਈਆਂ, 3 ਮਹੀਨੇ ਲਗਾਤਾਰ ਪਾਣੀ ਖੜ੍ਹੇ ਨੂੰ ਹੋ ਗਏ। ਸੋ ਇਸ ਕਰਕੇ ਬਿਮਾਰੀ ਦੇ ਉਡੀਕ ਕਰ ਰਹੇ ਹਾਂ, ਕਿਉਂਕਿ ਇੱਥੇ ਕੋਈ ਬਿਮਾਰੀਆਂ ਮਾੜਾ ਜਿਹਾ ਕੋਈ ਵਾਇਰਲ ਫੈਲ ਗਿਆ ਤਾਂ ਸਾਰੇ ਸ਼ਹਿਰ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਣਾ। ਸੋ ਇਸ ਕਰਕੇ ਇਹਨੂੰ ਜਲਦ ਠੀਕ ਕੀਤਾ ਜਾਵੇ।